ਹਾਂਜੀ ਵੀ ਰਾਮ ਰਾਮ ਸਮੇਂ ਭਾਈ ਆ ਗਏ। ਸਤਿ ਸ੍ਰੀ ਅਕਾਲ। ਅੱਜ ਦੀ ਆਪਾਂ ਵੀਡੀਓ ਲੰਬੀ ਨਹੀਂ ਹੋਣੀ। ਅੱਜ ਆਪਾਂ ਤੁਹਾਨੂੰ ਦਿਖਾਉਣਾ ਜੁਗਾੜ ਇੱਕ ਆਪਾਂ ਬਾਈਕ ਦੇ ਕੀਤੇ ਸੀਗੇ ਆਪਣੀ ਵਾਲੀ ਦੇ ਉਹਦੇ ਜਿਕਸਰ ਦੇ ਹੈਡਰ ਸੋਲਡਰ ਤੇ ਬਟ ਆਪਾਂ ਉਹਦਾ ਇਹਨੂੰ ਕੈਟਲੈਸ ਕੀਤਾ ਸੀ। ਕੈਟਲੈਸ ਕਰਕੇ ਤੇ ਉਹ ਚਲੋ ਥੋੜਾ ਕਾਲੀ ਚ ਕੀਤਾ ਕੰਮ, ਯਾਦ ਭੁੱਲ ਗਿਆ ਵੀਡੀਓ ਬਣਾਉਣ ਦਾ। ਤੇ ਆਪਾਂ ਕੈਟਲੈਸ ਕਰਕੇ ਉਹਨੂੰ ਇੱਕ ਜੁਗਾੜ ਯੂਜ਼ ਕੀਤਾ ਆ ਸਾਡਾ ਅਜੇ ਵੀ ਬਿਲਡ ਕਰਕੇ ਚੀਜ਼ ਆ। ਤੇ ਤੁਹਾਨੂੰ ਦਿਖਾਉਂਦੇ ਆ ਵੀ ਚੀਜ਼ ਤਾਂ ਵਧੀਆ ਆ। ਲਾਈਕ ਮਤਲਬ ਇਹ ਆਪਣੇ ਜਿਹੜਾ ਜਿੰਨਾ ਵੀ ਮਫਲਰ ਲੀਕੇਜ ਲੂਜ ਕਿਤੇ ਹੁੰਦੀ ਆ ਤੇ ਜੁਆਇੰਟ ਨੂੰ ਬਿਲਡ ਕਰਨ ਵਾਲੀ ਚੀਜ਼ ਆ। ਤੇ ਇਹ ਆਪਾਂ ਯੂਜ਼ ਕੀਤਾ, ਤੁਹਾਨੂੰ ਦਿਖਾਉਂਦੇ ਆ ਕਿੱਥੇ ਯੂਜ਼ ਕੀਤਾ। ਇਹ ਆਪਾਂ ਯੂਜ਼ ਕੀਤਾ ਸੀਗਾ ਇਸ ਜਗ੍ਹਾ ਤੇ। ਇੱਥੇ ਆਪਣੇ ਕੈਟਲੈਕ ਕਨਵਰਟਰ ਹੁੰਦਾ ਇਹਦਾ, ਆਪਣੇ ਓਰੀਜਨਲ ਐਗਜ਼ੌਸਟ ਆ, ਮਤਲਬ ਫੁੱਲ ਐਗਜ਼ੌਸਟ ਨਹੀਂ ਸੀਗਾ ਇਹ। ਇੱਥੋਂ ਆਪਾਂ ਇਹਨੂੰ ਕੱਟ ਕੇ ਉਹ ਵੀਡੀਓ ਨਹੀਂ ਬਣਾ ਹੋਈ ਆਪਣੇ ਤੋਂ। ਇੱਥੋਂ ਆਪਾਂ ਕੱਟ ਕੇ ਇਹਦੇ ਵਿੱਚੋਂ ਕੈਟ ਕੱਢ ਕੇ ਤੇ ਇਹਨੂੰ ਕੈਟਲੈਸ ਕਰਤਾ ਰਾਈਟ। ਜਦੋਂ ਕੱਟ ਕੇ ਉਹਨਾਂ ਨੇ ਜੋੜਿਆ ਤੇ ਉੱਦਾਂ ਤਾਂ ਆਪਾਂ ਆਪਣੇ ਕਲੈਂਪ ਵਗੈਰਾ ਮੰਗਾਇਆ ਸੀਗਾ, ਇੱਕ ਕਲੈਂਪ ਲੱਗ ਜਾਣਾ ਉੱਤੇ। ਬਟ ਇਹਦੇ 'ਚੋਂ ਲੀਕੇਜ ਹੁੰਦੀ ਸੀ, ਲੀਕੇਜ ਕਰਕੇ ਫਿਰ ਆਪਣਾ ਬਾਈਕ ਦੀ ਜਦੋਂ ਆਪਾਂ ਥਰੋਟਲ ਕਰਦੇ ਹਾਂ ਤੇ ਉਹਦੇ 'ਚ ਥੋੜ੍ਹੀ ਭੱਜਣ 'ਚ ਪ੍ਰੋਬਲਮ ਆਉਂਦੀ ਸੀਗੀ, ਕਿਉਂਕਿ ਬੈਕ ਫਾਇਰ ਨਹੀਂ ਪ੍ਰੋਪਰ ਹੁੰਦਾ ਨਾ ਬਾਈਕ ਦਾ। ਤੇ ਆਹ ਆਪਾਂ ਇੱਥੇ ਯੂਜ਼ ਕੀਤਾ। ਲਾਈਕ ਮੈਨੂੰ ਲੱਗਦਾ ਤਾਂ ਨਹੀਂ ਸੀ ਵੀ ਚੀਜ਼ ਕੰਮ ਆ ਜੂਗੀ, ਬਟ ਚੀਜ਼ ਕੰਮ ਦੀ ਆ। ਇਹ ਮਤਲਬ ਇੱਥੇ ਇਹਨਾਂ ਨੇ ਦੱਸਿਆ ਹੋਇਆ ਵੀ ਆ 450 ਸੈਲਸੀਅਸ ਤੱਕ ਇਹ ਲਾਈਕ ਹੀਟ ਸਹਿ ਲੈਂਦਾ ਆ। ਮਤਲਬ ਆਹ ਲੱਗਾ ਹੋਇਆ ਸੀ ਤੇ ਕੱਟ ਇਹਨੂੰ ਆਪਾਂ ਲਾਤਾ ਸੀਗਾ ਤੇ ਹੁਣ ਫਿਕਸ ਹੋ ਗਿਆ। ਵੀ ਆਪਾਂ ਸੇਫਟੀ ਲਈ ਆਪਾਂ ਫਿਰ ਵੀ ਕਲੈਂਪ ਲਾ ਦੇਣੇ ਆ, ਆਹ ਵਾਲਾ ਕਲੈਂਪ ਲਾ ਦਾਂਗੇ ਉੱਤੇ। ਤੇ ਜਦੋਂ ਆਪਣਾ ਆਊਗਾ ਦੂਜਾ ਐਗਜ਼ੌਸਟ ਆ ਜਾਊਗਾ ਫਿਰ ਆਪਾਂ ਫੁੱਲ ਐਗਜ਼ੌਸਟ ਕਰ ਦੇਣਾ ਹੈਡਰ ਹੁਡਰ ਪਾ ਕੇ ਇਹਦੇ। ਤੇ ਆਈ ਥਿੰਕ ਨੈਕਸਟ ਵੀਕ ਉਹਦੀ ਡਿਲੀਵਰੀ ਹੋ ਜਾਣੀ ਆ। ਤੇ ਹੁਣ ਆਪਾਂ ਬਸ ਛੋਟੀ ਜਿਹੀ ਵੀਡੀਓ ਪਾਉਣੀ ਸੀ ਇਨਫੋਰਮੇਸ਼ਨ ਉਹਦੀ ਵੀ ਆਪਾਂ ਇੱਦਾਂ ਜੁਗਾੜ ਵੀ ਲਾ ਸਕਦੇ ਹਾਂ। ਵੀ ਜੇ ਕਿਸੇ ਨੇ ਲਾਈਕ ਸਸਤੇ 'ਚ ਸਾਰਨਾ ਆ ਤੇ ਇੱਥੋਂ ਕੱਟੋ ਐਗਜ਼ੌਸਟ ਨੂੰ। ਇਹ ਸਿਰਫ ਜਿਕਸਰ ਲਈ ਆ, ਬਾਕੀ ਬਾਈਕ ਦਾ ਪਤਾ ਨਹੀਂ। ਮੰਨ ਲਓ ਜਿਹੜੇ ਕਨਵਰਟਰ ਹੁੰਦੇ ਆ ਉਹ ਅੱਡ ਜਗ੍ਹਾ ਤੇ ਹੁੰਦੇ ਆ ਰਾਈਟ, ਕੈਟ ਜਿਹਨੂੰ ਆਪਾਂ ਕਹਿ ਦਿੰਦੇ ਆ। ਤੇ ਇਹ ਆਪਣੇ ਸਿਰਫ ਇਹਦੇ ਲਈ ਆ ਵੀ ਜੇ ਕਿਸੇ ਕੋਲ ਜਿਕਸਰ ਆ, ਇਹ ਤੁਸੀਂ ਇੱਥੋਂ ਕੱਟ ਕੇ ਕੈਟ ਕੱਢ ਸਕਦੇ ਆ। ਉਹਦੇ ਨਾਲ ਹੁੰਦਾ ਵੀ ਥੋੜ੍ਹਾ ਆਵਾਜ਼ ਨੂੰ ਫਰਕ ਪੈ ਜਾਂਦਾ ਆ ਤੇ ਆਵਾਜ਼ ਦੇ ਨਾਲ ਤੇ ਨਾਲੇ ਬਾਈਕ ਥੋੜ੍ਹਾ ਜਿਹਾ ਫਲੇਮ ਕਰਨ ਲੱਗ ਪੈਂਦਾ। ਬਾਕੀ ਬਣਾਵਾਂਗੇ ਵੀਡੀਓ, ਮੈਂ ਬਾਈਕ ਬਾਰੇ ਦੱਸੂਗਾ ਸਾਰਾ। ਕਿੱਧਰ ਆਪਣਾ ਝੋਟਾ ਖੜਾ ਆ, ਇਹਦੀ ਪਲੇਟ ਡਿੱਗੀ ਹੋਇਆ, ਇਹ ਚਲਾਈ ਪਲੇਟ ਪਲੂਟ ਵਾਲੇ ਆਰਡਰ ਕਰਨ ਵਾਲੀ ਟਾਈਮ ਨਹੀਂ ਲੱਗਿਆ। ਬਾਈਕ ਦੀ ਵੀ ਆਪਾਂ ਵੀਡੀਓ ਬਣਾਵਾਂਗੇ, ਕਿਹੜਾ ਬਾਈਕ ਆ, ਕਿਹੜਾ ਈਅਰ ਆ, ਕੀ ਸਿਸਟਮ ਆ। ਬਾਕੀ ਚਲੋ ਆਪਾਂ ਕਰਦੇ ਆ ਇਹਨੂੰ ਫਿੱਟ ਕਰਕੇ ਫਿਰ ਰਾਈਡ ਕਰਕੇ ਆਉਂਦੇ ਜਾ ਕੇ। ਆਪਾਂ ਲਾਤਾ ਕਲੈਂਪ, ਇਹ ਇੱਦਾਂ ਲੱਗ ਗਿਆ। ਇਹਨੇ ਹੁਣ ਇੱਦਾਂ ਆ ਵੀ
ਇਹਨੇ ਮਜ਼ਬੂਤੀ ਦੇ ਨਾਲ ਇਹਨੂੰ ਫੜੀ ਰੱਖਣਾ, ਦੋਨਾਂ ਚੀਜ਼ਾਂ ਘੁੱਟ ਹੋ ਗਿਆ ਵੀ ਚੱਲ ਸੇਫ ਸਾਈਡ ਲਈ ਘੁੱਟ ਹੋ ਗਈ ਚੀਜ਼ ਇਹ। ਹੁਣ ਆਪਾਂ ਸਟਾਰਟ ਕਰਕੇ ਦੇਖ ਲੈਂਦੇ ਆ। ਬਾਕੀ ਹੁਣ ਥੋੜਾ ਬਾਈਕ ਹੋ ਜੂਗਾ ਥੋੜਾ ਜਿਹਾ ਗਰਮ, ਫੇਰ ਹੀ ਰਾਈਡ ਲੈ ਕੇ ਦੇਖਦੇ ਆ। ਆਪਾਂ ਸਟਰੀਟ ਦਾ ਰਾਊਂਡ ਜਿਹਾ ਮਾਰ ਕੇ ਦੇਖਿਆ, ਇੱਥੇ ਤਾਂ ਲੱਗਦਾ ਸੀਗਾ ਵੀ ਕੰਮ ਓਕੇ ਆ। ਤੇ ਬਾਕੀ ਹੁਣ ਜਦੋਂ ਰਾਈਡ ਤੇ ਜਾਵਾਂਗੇ ਤੇ ਫਿਰ ਆਪਾਂ ਨੂੰ ਪਤਾ ਲੱਗ ਜਾਣਾ, 10-15 ਕਿਲੋਮੀਟਰ ਦੀ ਵੀ ਰਾਈਡ ਮਾਰੀ ਖਿੱਚ ਕੇ ਤੇ ਆਪਾਂ ਨੂੰ ਪਤਾ ਲੱਗ ਜਾਣਾ ਕੰਮ ਓਕੇ ਆ। ਬਾਕੀ ਅਗਲੀ ਵੀਕ ਆਪਣੇ ਹੈਡਰ ਆ ਜਾਣੇ, ਉਹ ਪੂਰੀ ਵੀਡੀਓ ਪਾਵਾਂਗੇ, ਪੂਰਾ ਬਾਈਕ ਖੋਲ੍ਹਣਾ ਪੈਣਾ, ਉਹ ਵੀ ਇੱਕ ਵੀਡੀਓ ਪੂਰੀ ਪਾਵਾਂਗੇ ਕਿੱਦਾਂ ਸਾਰੀ ਚੇਂਜ ਕਰਦਿਆਂ ਦੀ। ਤੇ ਬਾਕੀ ਆਪਾਂ ਇਹਦਾ ਵੀ ਪਾਉਂਦੇ ਆ ਵਲੌਗ, ਇਹਦਾ ਕੰਮ ਕਰਾਉਣਾ ਆ। ਤੇ ਇਹ ਵਿਚਾਰੀ ਖੜੀ ਆ ਕਾਫੀ ਟਾਈਮ ਦੀ। ਤੇ ਓਕੇ ਜੱਟੋ, ਮਿਲਦੇ ਆ ਅਗਲੀ ਵੀਡੀਓ ਦੇ ਵਿੱਚ। ਥੈਂਕ ਯੂ ਸੋ ਮੱਚ। ਲਾਈਕ ਕਰ ਦਿਓ, ਸਬਸਕ੍ਰਾਈਬ ਕਰ ਲਓ ਚੈਨਲ ਨੂੰ ਤੇ ਘੰਟੀ ਵੀ ਦੱਬ ਲਓ। ਇੱਦਾਂ ਦੀਆਂ ਛੋਟੀਆਂ ਵੀਡੀਓ ਆਪਾਂ ਪਾਉਂਦੇ ਰਹਾਂਗੇ। ਥੈਂਕ ਯੂ ਸੋ ਮੱਚ।